ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਆਪਣੀ ਅੱਜ ਵਾਲੀ ਪੋਡਕਾਸਟ ਰਜਾਨਾ ਸੰਕਲਪ ਜੋ ਸਾਨੂੰ ਰੋਜ਼ ਸੋਚਾਂ ਸੋਚਣੀਆਂ ਚਾਹੀਦੀਆਂ ਆ ਆਪਣੀ ਚੜ੍ਹਦੀ ਕਲਾ ਲਈ ਜਿਨ੍ਹਾਂ ਨੂੰ ਤੁਸੀਂ ਕਹਿ ਸਕਦੇ ਆ ਅਫਰਮੇਸ਼ਨਸ ਕਿ ਹੁਣ ਤੱਕ ਆਪਾਂ ਸਮਝਿਆ ਕਿ ਮਨ ਦੇ ਵਿਕਾਰ ਕਿਹੜੇ ਨੇ ਤੇ ਉਹਨਾਂ ਦਾ ਹੱਲ ਕੀ ਆ ਤੇ ਉਹਨਾਂ ਦਾ ਇੱਕ ਬਹੁਤ ਸੋਹਣਾ ਹਾਲ ਏ ਵੀ ਆ ਕਿ ਤੁਸੀਂ ਰੋਜ਼ ਕੀ ਸੋਚਦੇ ਆ ਕਿਹੜੀਆਂ ਸੋਚਾਂ ਸੋਚਦੇ ਆ ਤੁਹਾਡਾ ਮਨ ਕਿਹੜੇ ਖਿਆਲ ਘੜਦਾ ਆ ਜਦੋਂ ਤੁਸੀਂ ਕਈ ਦਿਨ ਕਈ ਮਹੀਨੇ ਇੱਕੋ ਜਿਹੀਆਂ ਗੱਲਾਂ ਸੋਚੋਗੇ ਤਾਂ ਤੁਹਾਡਾ ਮਨ ਉਸ ਤਰੀਕੇ ਨਾਲ ਕੰਮ ਕਰਨ ਲੱਗ ਪੈਂਦਾ ਆ ਤੇ ਤੁਸੀਂ ਬਖੂਬੀ ਇਹ تجربہ کر ਸਕਦੇ ہیں ਜਦੋਂ ਤੁਸੀਂ ਕੁਝ ਵੀ ਕਰਨਾ ਸ਼ੁਰੂ ਕਰੋ ਤਾਂ ਉਹਦਾ ਨਤੀਜਾ ਜਦੋਂ ਤੁਹਾਨੂੰ ਮਿਲਦਾ ਆ ਤਾਂ ਫਿਰ ਜਾ ਕੇ ਤੁਸੀਂ ਗੱਲ ਮੰਨਦੇ ਆ ਫਿਰ ਤੁਹਾਡਾ ਮਨ ਜਿਹੜਾ ਆ ਉਹ ਮੰਨਣਾ ਸ਼ੁਰੂ ਕਰਦਾ ਆ ਕਿ ਜੇ ਇਹ ਗੱਲ ਕਹੀ ਗਈ ਆ ਤਾਂ ਇਹਦਾ ਕੀ ਕਾਰਨ ਸੀ ਕਿ ਕਿਉਂ ਕਹੀ ਗਈ ਆ ਪੈਂਦੀ ਸੱਟੀ ਜਦੋਂ ਤੁਸੀਂ ਕੋਈ ਵੀ ਗੱਲ ਸੁਣਦੇ ਆ ਪੜ੍ਹਦੇ ਆ ਸਮਝਦੇ ਆ ਤਦ ਤੁਹਾਡਾ ਮਨ ਮੰਦਾ ਨਹੀਂ ਆ ਤੁਸੀਂ ਵਿਰੋਧੀ ਵਿਚਾਰ ਖੜੇ ਕਰਦੇ ਆ ਪਰ ਜਦ ਤੁਸੀਂ ਆਪ ਆਪਣੇ ਆਪ ਨਾਲ ਤਜਰਬਾ ਕਰਦੇ ਆ ਫਿਰ ਤੁਸੀਂ ਹਰ ਗੱਲ ਜੋ ਦੱਸੀ ਗਈ ਹੈ ਉਹਨੂੰ ਮੰਨਣ ਲਈ ਤਿਆਰ ਹੁੰਨੇ ਆ ਸੋ ਆਪਾਂ ਅੱਜ ਰੋਜ਼ਾਨਾ ਜੋ ਤੁਹਾਨੂੰ ਸੰਕਲਪ ਕਰਨੇ ਚਾਹੀਦੇ ਨੇ ਉਹ ਮੈਂ ਪੜਾਂਗੀ ਹੁਣ ਮੇਰੇ ਪਿੱਛੇ ਪਿੱਛੇ ਤੁਸੀਂ ਰੋਜ਼ ਰਿਵਾਈਜ਼ ਕਰਨੇ ਆ ਰੋਜ਼ ਬਾਰ-ਬਾਰ ਬੋਲਣੇ ਆ ਜਿੰਨੇ ਵੀ ਸੰਕਲਪ ਮੈਂ ਬੋਲਾਂਗੀ ਤੁਸੀਂ ਜਦੋਂ ਰੋਜ਼ ਇਹ ਗੱਲਾਂ ਨੂੰ ਬੋਲੂਗੇ ਤਾਂ ਤੁਹਾਡਾ ਮਨ ਮੰਨਣ ਲੱਗ ਜਾਏਗਾ ਤੇ ਤੁਸੀਂ ਚੜ੍ਹਦੀ ਕਲਾ ਵਾਲੇ ਰਾਹ ਤੇ ਤੁਰ ਪੋਗੇ ਸੋ ਆਪਾਂ ਸ਼ੁਰੂ ਕਰਦੇ ਆਂ ਮੈਂ ਚੜਦੀ ਕਲਾ ਹਾਂ ਮੈਂ ਚੜਦੀ ਕਲਾ ਹਾਂ ਮੈਂ ਚੜਦੀ ਕਲਾ ਹਾਂ ਮੈਂ ਨਿਰਬੋਹ ਹਾਂ ਮੈਂ ਨਿਰਬੋਹ ਹਾਂ ਮੈਂ ਨਿਰਬੋਹ ਹਾਂ ਮੈਂ ਨਿਰਵੈਰ ਹਾਂ ਮੈਂ निर्वैर हाँ मैं निर्वैर हाँ मैं सहज हाँ मैं सहज हाँ मैं सहज हाँ मैं तंदुरुस्त हाँ मैं तंदुरुस्त हाँ मैं तंदुरुस्त हाँ मैं खुश हाँ मैं खुश हाँ मैं खुश हाँ मैं हसमुख हां मैं हसमुख मुख मैं हसमुख हां मैं शांत चित्त हां ਮੈਂ ਸ਼ਾਂਤ ਚਿੱਤ ਹਾਂ ਮੈਂ ਸ਼ਾਂਤ ਚਿੱਤ ਹਾਂ ਮੈਂ ਸਬਰ ਹਾਂ ਮੈਂ ਸਬਰ ਹਾਂ ਮੈਂ ਸਬਰ ਹਾਂ ਮੈਂ ਸਰਵਤ ਦਾ ਭਲਾ ਹਾਂ ਮੈਂ ਸਰਵਤ ਦਾ ਭਲਾ ਹਾਂ ਮੈਂ ਸਰਵਤ ਦਾ ਭਲਾ ਹਾਂ ਮੈਂ ਇੱਕ ਸੋਹਣੀ ਸੋਚ ਹਾਂ ਮੈਂ ਇੱਕ ਸੋਹਣੀ ਸੋਚ ਹਾਂ ਮੈਂ ਇੱਕ ਸੋਹਣੀ ਸੋਚ ਹਾਂ ਮੈਂ ਸੁੱਚਜਾ ਜੀਵਨ ਜਿਉਂਦੀ ਹਾਂ ਮੈਂ ਸੁੱਚਜਾ ਜੀਵਨ जिंदी हां मैं सुचजा जीवन जिंदी हाँ मैं हथी हाँ. किरत दी हां मैं हथी किरत दी हां मैं हथी किरत दी हां मैं कुदरत हां मैं कुदरत हाँ ਮੈਂ ਕੁਦਰਤ ਹਾਂ ਮੈਂ ਹਿੰਮਤ ਹਾਂ ਮੈਂ ਹਿੰਮਤ ਹਾਂ ਮੈਂ ਹਿੰਮਤ ਹਾਂ ਮੈਨੂੰ ਆਪਣੇ ਆਪ ਨਾਲ ਪਿਆਰ ਹੈ ਮੈਨੂੰ ਆਪਣੇ ਆਪ ਨਾਲ ਪਿਆਰ ਹੈ ਮੈਨੂੰ ਆਪਣੇ ਆਪ ਨਾਲ ਪਿਆਰ ਹੈ मैं हौली बोलती हाँ मैं हौली बोलती हाँ मैं हौली बोलती हाँ मैं अनुसार बोलती हाँ, मैं अनुसार बोलती हाँ, मैं अनुसार बोलती हाँ, मैं मूर्खा उलझती नहीं मैं मूर्खा ਉਲਝਦੀ ਨਹੀਂ ਮੈਂ ਮੂਰਖਾ ਨਾਲ ਉਲਝਦੀ ਨਹੀਂ ਮੈਂ ਰੋਜ਼ਾਨਾ ਆਪਣੀ ਸਮਝ ਵਿੱਚ ਵਾਅਦਾ ਕਰਦੀ ਹਾਂ ਮੈਂ ਰੋਜ਼ਾਨਾ ਆਪਣੀ ਸਮਝ ਵਿੱਚ ਵਾਅਦਾ ਕਰਦੀ ਹਾਂ ਮੈਂ ਰੋਜ਼ਾਨਾ ਆਪਣੀ ਸਮਝ ਵਿੱਚ ਵਾਅਦਾ ਕਰਦੀ ਹਾਂ ਮੇਰੀ ਸਮਝ ਮੈਨੂੰ ਆਤਮ ਨਿਰਭਰ ਹੋਣ ਵਿੱਚ ਸਹਾਇਕ ਹੁੰਦੀ ਹੈ ਮੇਰੀ ਸਮਝ ਮੈਨੂੰ ਆਤਮ ਨਿਰਭਰ ਹੋਣ ਵਿੱਚ ਸਹਾਇਕ ਹੁੰਦੀ ਹੈ ਮੇਰੀ ਸਮਝ ਮੈਨੂੰ ਆਤਮ ਨਿਰਭਰ ਹੋਣ ਵਿੱਚ ਸਹਾਇਕ ਹੁੰਦੀ ਹੈ ਮੈਂ ਕਿਸੇ ਦਾ ਵੀ ਦਿਲ ਨਹੀਂ ਦੁਖਾਉਂਦੀ ਮੈਂ ਕਿਸੇ ਦਾ ਵੀ ਦਿਲ ਨਹੀਂ ਦਿਖਾਉਂਦੀ ਮੈਂ ਕਿਸੇ ਦਾ ਵੀ ਦਿਲ ਨਹੀਂ ਦਿਖਾਉਂਦੀ ਮੈਂ ਅਮੀਰ ਹਾਂ ਮੈਂ ਅਮੀਰ ਹਾਂ ਮੈਂ ਅਮੀਰ ਹਾਂ ਮੈਂ ਆਪਣਾ ਰਜ਼ਕ ਆਪ ਕਮਾਉਂਦੀ ਹਾਂ ਮੈਂ ਆਪਣਾ ਰਜ਼ਕ ਆਪ ਕਮਾਉਂਦੀ ਹਾਂ ਮੈਂ ਆਪਣਾ ਰਜ਼ਕ ਆਪ ਕਮਾਉਂਦੀ ਹਾਂ ਮੈਂ ਸਾਦਗੀ ਹਾਂ ਮੈਂ ਸਾਦਗੀ ਹਾਂ ਮੈਂ ਸਾਦਗੀ ਹਾਂ ਮੈਂ ਆਪਣੇ ਸਰੀਰ ਦਾ ਖਿਆਲ ਰੱਖਦੀ ਹਾਂ ਮੈਂ ਆਪਣੇ ਸਰੀਰ ਦਾ ਖਿਆਲ ਰੱਖਦੀ ਹਾਂ ਮੈਂ ਆਪਣੇ ਸਰੀਰ ਦਾ ਖਿਆਲ ਰੱਖਦੀ ਹਾਂ ਮੈਂ ਆਪਣੇ ਮਨ ਦੀ ਵਰਜਿਸ਼ ਕਰਦੀ ਹਾਂ ਮੈਂ ਆਪਣੇ ਮਨ ਦੀ ਵਰਜਿਸ਼ ਕਰਦੀ ਹਾਂ ਮੈਂ ਆਪਣੇ ਮਨ ਦੀ ਵਰਜਿਸ਼ ਕਰਦੀ ਹਾਂ ਮੈਂ ਆਪਣੇ ਪਰਿਵਾਰ ਦਾ ਧਿਆਨ ਰੱਖਦੀ ਹਾਂ ਮੈਂ ਆਪਣੇ ਪਰਿਵਾਰ ਦਾ ਧਿਆਨ ਰੱਖਦੀ ਹਾਂ ਮੈਂ ਆਪਣੇ ਪਰਿਵਾਰ ਦਾ ਧਿਆਨ ਰੱਖਦੀ ਹਾਂ ਮੈਂ ਅਕਾਲ ਪੁਰਖ ਦਾ ਧਿਆਨ ਤਰਦੀ ਹਾਂ मैं अकाल पुरख का ध्यान धरती हाँ मैं अकाल पुरख का ध्यान धरती हाँ मैं सुहा हाँ मैं सुहा हाँ मैं सुहाणी हाँ मैं सिरदार हाँ मैं सिरदार हाँ मैं ਸਿਰਦਾਰ ਹਾਂ ਮੈਂ ਸਰੱਗੀ ਹਾਂ ਮੈਂ ਸਰੱਗੀ ਹਾਂ ਮੈਂ ਸਰੱਗੀ ਹਾਂ ਮੈਂ ਸਦਾ ਚਾਰ ਵਿੱਚ ਵਿਚਰਦੀ ਹਾਂ ਮੈਂ ਸਦਾ ਚਾਰ ਵਿੱਚ ਵਿਚਰਦੀ ਹਾਂ ਮੈਂ ਸਦਾ ਚਾਰ ਵਿੱਚ ਵਿਚਰਦੀ ਹਾਂ ਮੈਂ ਸੰਤੁਲਨ ਬਣਾ ਕੇ ਰੱਖਦੀ ਹਾਂ ਜ਼ਿੰਦਗੀ ਵਿੱਚ ਆਪਣੇ ਬੋਲਾਂ ਦਾ ਤੇ ਚੁੱਪ ਦਾ ਮੈਂ ਸੰਤੁਲਨ ਬਣਾ ਕੇ ਰੱਖਦੀ ਹਾਂ ਜ਼ਿੰਦਗੀ ਵਿੱਚ ਆਪਣੇ ਬੋਲਾਂ ਦਾ ਤੇ ਚੁੱਪ ਦਾ ਮੈਂ ਸੰਤੁਲਨ ਬਣਾ ਕੇ ਰੱਖਦੀ ਹਾਂ ਜ਼ਿੰਦਗੀ ਵਿੱਚ ਆਪਣੇ ਬੋਲਾਂ ਦਾ ਤੇ ਚੁੱਪ ਦਾ ਮੈਂ ਝਗੜੇ ਨਹੀਂ ਕਰਦੀ ਮੈਂ ਝਗੜੇ ਨਹੀਂ ਕਰਦੀ ਮੈਂ ਝਗੜੇ ਨਹੀਂ ਕਰਦੀ ਮੈਂ ਝੁਰਦੀ ਨਹੀਂ ਹੱਲ ਕੱਢਦੀ ਹਾਂ ਮੈਂ ਝੁਰਦੀ ਨਹੀਂ ਹੱਲ ਕੱਢਦੀ ਹਾਂ ਮੈਂ ਝੁਰਦੀ ਨਹੀਂ ਹੱਲ ਕੱਢਦੀ ਹਾਂ ਮੈਂ ਆਪਣੇ ਮਨ ਵਿੱਚ ਬਹੁਤ ਸੋਹਣੇ ਖਿਆਲ ਕੱਢਦੀ ਹਾਂ ਮੈਂ ਆਪਣੇ ਮਨ ਵਿੱਚ ਬਹੁਤ ਸੋਹਣੇ ਖਿਆਲ ਘੜਦੀ ਹਾਂ ਮੈਂ ਆਪਣੇ ਮਨ ਵਿੱਚ ਬਹੁਤ ਸੋਹਣੇ ਖਿਆਲ ਘੜਦੀ ਹਾਂ ਮੈਂ ਆਪਣੇ ਮਨ ਵਿੱਚ ਬਹੁਤ ਸੋਹਣੇ ਖਿਆਲ ਘੜਦੀ ਹਾਂ ਮੇਰੀ ਸੋਚ ਮੇਰੀ ਜ਼ਿੰਦਗੀ ਘੜਦੀ ਹੈ ਮੇਰੀ ਸੋਚ ਮੇਰੀ ਜ਼ਿੰਦਗੀ ਘੜਦੀ ਹੈ ਮੇਰੀ ਸੋਚ मेरी जिंदगी घटती है मैं अपनी सोच अरदास राही सीध दी हाँ मैं अपनी सोच न अरदास राही सीध दी हाँ मैं अपनी सोच न अरदास राही सीध दी हाँ मैं भाणा मन हां मैं भाणा मन हाँ मैं भाणा मन हां मैं हुक्म की पालना करती हाँ मैं हुक्म की पालना करती हाँ मैं हुक्म की पालना करती हाँ।, कर हाँ मैं रजा रहंदी हाँ मैं रजा रहंदी हाँ मैं रजा रहंदी हाँ जिंदगी बहुत सौखी है जिंदगी बहुत सौखी है जिंदगी बहुत सौखी है मैं जीन आई हाँ मैं जीन आई हाँ मैं जीन आई हाँ